शुरू करना है दाना बकरे नू, एक दे पाइया पचावना है, पाइया खा चा लिया खा पा दिता है, दूसरे दे डेढ़ पा, फिर चौथे दे अद्धा किलो, फिर किलो। ये बचत असी इंज वध सकदी है जे नवाज शरीफ वापस आ जाए तो। पक्की गल है, पक्की गल है। जे इमरान खान रहे तो फिर कोई बचत नहीं सानू। ठीक है, कहते बकरियां दोस्त चाहते हैं कि उन्होंने शौक है शहरों में रखना चाहते हैं, पिंडा थमा तो फिर सारा ही इलम है भी यह कम ही करी जाए, उन्होंने नहीं पता है कि शहरों में है, चलो एक दो बकरियां रख लवन जंत्र लै तो पाई रखन टाल तू, फिर कह मक्की का कुतरा है ये ना पाने तो मेरी टी वी। अस्सलाम वालेकुम। वालेकुम सलाम प्यारे भाई जान, की हाल है? अल्लाह पाक का शुक्र है, तुम सुनाओ ठीक ठाक जी? अल्लाह पाक का बहुत शुक्र है। प्यारे भाई का की नाम है? मेरा नाम मोहम्मद इकराम। इकराम साहब इलाका केड़ा जे? इलाका पाक पतन शरीफ 4SP। ते भाई तुसी किन्ने अरसे तू बकरियां दा काम करदे हो पे? सानू तकरीबन 35 से 40 साल हो गए ने। माशाल्लाह, 35-40 साल विच इना तू की सिखिया जे या की हासिल कीता जे? ते साडा कारोबार है, साडा पेशा है, असी काम करने आ, खरीदा फरोख्त करने आ, फिर लाहौर वेचण जांदे आ, बकरे पालने हैं, बच्चे भी पालने हैं। अच्छा जी, तो सर तुसी हर साल या हर महीने किन्ने के बकरे सेल कर लेंगे हो, तो उन्होंने तुहानू किन्नी को कोई बचत होई जांदी है? असी हर हफ्ते विच छुरी का माल लाहौर लेके जाने हैं, उन्हें सानू बचत ठीक हो जाती है, लेकिन जदों का इमरान खाया उदों की कोई बचत नहीं हो रही। अच्छा जी, बिल्कुल नहीं हो रही? बिल्कुल ही नहीं हो रही। नहीं, अगर बिल्कुल नहीं हो रही तो फिर तो तुम नुकसान चो, फिर तुम कम छड के नहीं देंगे? गुजारा तो करना पैंदा है, छड़ने तो नुकसान है। अच्छा जी, नहीं यदा फिर मतलब है कि अगर छड़ो तो फिर नुकसान है। हाँ जी, वैसे फिर भी तुहानू कुछ ना कुछ कारोबार करते पे, जो हफ्ते विच मसलन है कि 50,000 रुपया बचत आती है, 5-7,000 बचत है, चलो अगले पैसे का वादा घाटा ठीक हो रहा है। अच्छा जी, यानी कि हफ्ते का फिर भी तुहानू कोई 5-7,000 बचता पे? जी चलो जी, अल्लाह पाक तुहानू ज्यादा दे ते बचत अता करे। तो यह दसो कि तुसी केड़ी नस्ल रखी है, तो अदी की हूबी है, तुसी ए नस्ल ही क्यों रखी है? ये नस्ल जी असी भावनगर की रखी है, असी इस वाले रखी है कि इनकी खूबी है कि सोहने है, फिर अच्छा जानवर है, सोहना जानवर देसी। हाँ जी ठीक है, तो थोड़ा यह जो काम है बकरियां पालना जी, थोड़ा यह काम विच केड़ा बंदा कामयाब है, तो केड़ा नाकाम है, केड़ा बंदा काम कर सकता है? केड़ा काम कर सकता है, असं तो कामयाब ही हो खड़े हैं, लेकिन कहड़ा बंदा और किसी ने काम करना सिखाना पवे तो 6 महीने साल लाने पवे तो फिर ही कामयाब होगा जी। वो तो गल तो थोड़ी ठीक है, लेकिन दोस्तों कुछ दसो हाँ कि उन्होंने बकरियों के मतलब कि गल का पता होएगा कि वह यह काम शुरू करें, या उन्होंने कि सहूलत उन्होंने को होती वह यह काम कर सकते हैं? उन्होंने को सहूलत यह होनी चाहिए है, जिमें असं आप पिंड बैठे हैं, खूह है, वेख उन्हें बार जंगल चरदिया फिर ने वाई में वाइया में चढ़दियाँ फिर ने सहूलत यह ज़्यादा कि फिर असं जंत्र कड़ा होया गया है, जमीन ठेके तो लैके हम शहरों में तो नहीं ना इन्ना माल पलदा, ना ही शहर निकलिया जाता है। अच्छा जी, इन्हों पालन वास्ते फिर इलाका खुला होए तो नाल कोई जंत्र वगैरह का बंदोबस्त होए जी, फिर यह काम होंगे जी जरूरी। तो इस टाइम थोड़े को टोटल किन्ना कमाल है? साढ़े को इस टाइम 50 से 60 बकरी बकरा है, आज भी 25 बच्चे हैं। ठीक है, तो 50-60 बकरियों को किन्ने बंदे संभाल लेंगे हो? 3 जी। आसानी नाल? आसानी नाल। तो किन जना की सेवा करते हो, जरा तसली नाल दसो। हाँ, तुम जंत्र भी लाया इन्होंने वास्ते? दिन 3 बंदे इन्होंने चरा चारते ने, चार के आदियाँ ने, शाम फिर कड़े बकरे बकरे होंगे उन्होंने सैड के टालते, उन्होंने फिर दाना पाना खवा लगी दें, चौकर खल वगैरह। अच्छा जी, जड़े दाने ने चोखरे खल वगैरह वो पूरा तरीका सर दसो कि किन्नी इस्तेमाल करते हो, तो किंज इस्तेमाल करते हो, सुकी या भे के? तरीका यह है जी, जो शुरू करना है दाना बकरे नू, एक दे पाइया पचावना, पाइया खा चा लिया खा पा दिता है, दूसरे दे डेढ़ पा, फिर चौथे दे अद्धा किलो, फिर किलो, जिवें जिवें पचांदा जाए फिर उवें खवांदा जाना दाना। ठीक है जी, माशाल्लाह यह जिहड़ी बकरी है इस टाइम दे थण दुध नाल फुल होए ने। हाँ जी, इहदी नस्ल दसो हां दोस्तां नूं केड़ी है? ए नस्ल इहदी जी साहीवाल दी है। अच्छा, साहीवाल नस्ल है जी। ए आम आदमी नूं किन्नी पता लगेगा या मैनूं किन्नी पता लगेगा कि नस्ल साहीवाल दी है? तो साहीवाल की कालिया डुबिया या कालिया शाह होंदिया ने, बकाया कहड़ा बावल नगर दे कालिया चीनिया रत्ती चीना बारू होंदे है, ते काली है ये साहीवाल दी नस्ल है देसी जी। इहने च होर कोई खूबी जिहदे नाल पता चल सके साहीवाल दी? जी, इन खूबी यह हैगी तुम दसी खिलाना भी साहीवाल दकरियां कद छोटिया हो गिया, कन्न उन्होंने छोटे होने, लेकिन कि तला है ना, तले का मकसद यह है भी चडे की बकरी चंकी होगी दुध की। अच्छा हाँ जी, बच्चे चंगे पालेगी तो माशाल्लाह बच्चे चंगे देगी।
ਇਹ ਬੱਕਰੀ ਮਾਸ਼ਾਅੱਲਾ ਕਿੰਨਾ ਦੁੱਧ ਦੇ ਰਹੀ ਹੈ? ਇਹ ਬੱਕਰੀ ਇਸ ਟਾਈਮ ਦੇ ਰਹੀ ਹੈ 1.5 ਕਿਲੋ ਸੁਬਹ, 1.5 ਕਿਲੋ ਸ਼ਾਮ ਨੂੰ। ਬੱਚਿਆਂ ਨੂੰ ਨਹੀਂ ਪਿਲਾਉਂਦੇ? ਬੱਚੇ ਵੱਡੇ ਹੈਗੇ ਨੇ। ਅੱਛਾ, ਹਾਂਜੀ। ਅਤੇ ਕਿੰਨੀ ਦੇਰ ਹੋ ਗਈ ਹੈ ਇਹਨੂੰ ਬੱਚੇ ਦਿੱਤੇ ਆ? ਇਹ ਬੱਚੇ ਦਿੱਤੇ ਹੋ ਗਏ ਨੇ 4 ਮਹੀਨੇ। ਮਾਸ਼ਾਅੱਲਾ। ਅਤੇ ਇਹਦੀ ਕੀਮਤ ਕਿੰਨੀ ਕੇ? ਪਿਆਰ ਮੁਹੱਬਤ ਵਾਲੀ? ਪਿਆਰ ਮੁਹੱਬਤ ਵਾਲੀ? ਬੱਚੇ ਸਮੇਤ ਕੇ? ਬੱਚੇ ਸਨ? ਬੱਚਿਆਂ ਸਮੇਤ ਵੀ ਦੱਸੋ ਅਤੇ ਬੱਚਿਆਂ ਤੋਂ ਬਗੈਰ ਵੀ ਦੱਸੋ। ਬੱਚਿਆਂ ਸਮੇਤ ਇਹਦੀ ਕੀਮਤ ਹੈਗੀ ਹੈ 35-40 ਹਜ਼ਾਰ ਰੁਪਈਆ। ਬੱਚਿਆਂ ਸਮੇਤ? ਹਾਂਜੀ। ਅੱਛਾ, ਬੱਚਿਆਂ ਤੋਂ ਬਗੈਰ ਹੈਗੀ ਹੈ 20 ਹਜ਼ਾਰ। ਅੱਛਾ ਜੀ, ਠੀਕ ਹੈ। ਯਾਨੀ ਕਿ ਰੇਟ ਤਕਰੀਬਨ ਮੁਨਾਸਬ ਹੀ ਹੈ ਜੀ। ਅਤੇ ਕਿੰਨਵਾਂ ਸੂਆ ਆਵੇ ਇਹਦਾ? 3rd ਸੂਆ ਹੈ। ਠੀਕ ਹੈ। ਉਹ ਭਾਈ ਉਹ ਅਗਲੀ ਬੱਕਰੀ ਲੈ ਕੇ ਆਓ ਜੀ। ਉਹ ਵੀ ਦੋਸਤਾਂ ਨੂੰ ਥੋੜ੍ਹੀ ਦੱਸੀ ਹੈ ਜਿਹੜੀ ਬੱਕਰੀ ਪਿੱਛੇ ਵੇ ਜੀ, ਇਹ ਤੇ ਸਾਹੀਵਾਲ ਦੀ ਨਸਲ ਨਹੀਂ ਕਿ ਵੀ ਸਾਹੀਵਾਲ ਪਿੱਛੇ ਬੱਕਰੀਆਂ ਲੈ ਕੇ ਆਓ? ਇਹ ਵੀ ਸਾਹੀਵਾਲ ਹੈ ਜੀ। ਤੁਹਾਡੀ ਸਾਰੀਆਂ ਬੱਕਰੀਆਂ ਸਭ ਤੋਂ ਚੋਖਾ ਦੁੱਧ ਕਿਹੜੀ ਬੱਕਰੀ ਦਿੰਦੀ ਹੈ? ਆਹ ਵੱਡੀ ਬੱਕਰੀ ਫੜ ਲਿਆ ਮਾਮਲ ਨੂੰ। ਇਹ ਜਿਹੜੀ ਬੱਕਰੀ ਇਹ ਵੀ ਦੁੱਧ ਦੇ ਰਹੀ ਹੈ? ਕਿਹੜੀ ਜੀ? ਇਹ ਸਾਹਮਣੇ? ਹਾਂਜੀ, ਇਹ ਵੀ ਕਿੰਨਾ ਦੁੱਧ ਦੇ ਰਹੀ ਹੈ? ਬੱਚਾ ਆਇਆ ਥੱਲੇ 14 ਦੀ ਸੂਈ ਹੋਈ ਹੈ। ਅੱਛਾ, ਦਿਨ ਇਸ ਦੁੱਧ 'ਚ ਬੱਚਾ ਹੀ ਚੁੰਗਾ। ਅਤੇ ਕੀਮਤ ਇਹਦੀ ਕਿੰਨੀ ਹੈ? ਕੀਮਤ ਇਹਦੀ 25 ਹਜ਼ਾਰ। 25 ਹਜ਼ਾਰ ਬੱਚੇ ਸਮੇਤ? ਹਾਂਜੀ, ਬੱਚੇ ਸਮੇਤ। ਠੀਕ ਹੈ। ਮਾਸ਼ਾਅੱਲਾ ਮਾਸ਼ਾਅੱਲਾ ਜੀ, ਅਨਮੋਲ ਹੀ ਰਾਤ ਆ ਤੁਸੀਂ ਹੁਣ ਸਾਹਮਣੇ ਬਹਾਇਆ ਸਾਡੇ ਦੋਸਤਾਂ ਨੂੰ। ਮਾਸ਼ਾਅੱਲਾ ਦੋਸਤੋ, ਇਹ ਬੱਕਰੀ ਵੇਖੋ, ਇਹਦੇ ਥਣਵਾ ਨਾਚਾ ਕਰੋ। ਮਾਸ਼ਾਅੱਲਾ, ਸੋਹਣਾ ਇਹਨੇ ਵਾਨਾ ਕੀਤਾ, ਸੋਹਣੇ ਇਹਦੇ ਥਣ ਨੇ। ਅਤੇ ਇਹ ਦੱਸੋ ਕਿ ਇਹਦੀ ਨਸਲ ਵੀ ਸਾਹੀਵਾਲ ਜੇ? ਇਹ ਬਾਵਲ ਨਗਰ ਦੀ ਜੀ ਨਸਲ ਹੈ। ਅੱਛਾ, ਹਾਂਜੀ। ਬਾਵਲ ਨਗਰ ਦੀ ਅਤੇ ਸਾਹੀਵਾਲ ਦੀ 'ਚ ਮੇਨ ਫਰਕ ਕੀ ਹੈ? ਬਾਵਲ ਨਗਰ ਤਾਂ ਬਹੁਤ ਅੱਛੀ ਔਰ ਕੱਦ ਵਾਲੀ, ਔਰ ਇਹਦੇ ਕੰਨ ਵੀ ਲੰਬੇ ਹੁੰਦੇ ਹੈ ਜੀ। ਹਾਂਜੀ, ਔਰ ਸੋਹਣੀ ਵੀ ਜ਼ਿਆਦਾ ਹੁੰਦੀ ਹੈ। ਕਿੰਨਾ ਦੁੱਧ ਦੇ ਰਹੀ ਹੈ? ਇਹ ਦੁੱਧ ਦੇ ਰਹੀ ਹੈ 4 ਕਿਲੋ। ਚੁਆਈ ਖੁਦ ਕਰਦੇ ਹੋ? ਜੀ, ਖੁਦ ਕਰਨੀ। ਇੱਕ ਦਿਨ ਦਾ ਜਾਂ ਇੱਕ ਟਾਈਮ ਦਾ? ਇੱਕ ਦਿਨ ਦਾ ਜੀ, 4 ਕਿਲੋ। ਅਤੇ ਬੱਚੇ ਨਹੀਂ ਪੀਂਦੇ? ਬੱਚੇ ਵੱਡੇ ਆ ਨੇ। ਇਹ ਕਿੰਨੇ ਮਹੀਨੇ ਦੇ ਨੇ? ਬੱਚਾ 3 ਮਹੀਨਿਆਂ ਦੇ। ਅੱਛਾ, ਮਾਸ਼ਾਅੱਲਾ 3 ਮਹੀਨੇ ਨੂੰ ਹੋ ਗਏ ਨੇ ਬੱਚੇ ਦਿੱਤੇ ਆ ਜੀ, ਅਤੇ ਹੁਣ ਵੀ 4 ਕਿਲੋ ਦੁੱਧ ਦੇ ਰਹੀ ਹੈ ਜੀ। ਇਹਦੀ ਕੀਮਤ ਕਿੰਨੀ ਕੁ ਹੈ? ਇਹਦੀ ਕੀਮਤ 45 ਹਜ਼ਾਰ। ਬੱਚਿਆਂ ਸਮੇਤ? ਬੱਚਿਆਂ ਸਮੇਤ। ਠੀਕ ਹੈ। ਮਾਸ਼ਾਅੱਲਾ ਬੱਚੇ ਕਿੰਨੇ ਹੋ? ਦੋ। ਇਹ ਕੀ ਹੈ? ਮਗਰ ਪਠੋਰੇ? ਪਠੋਰਾ। ਅੱਛਾ, ਇੱਕ ਬੱਕਰਾ ਅਤੇ ਇੱਕ ਬੱਕਰੀ ਜੀ। ਠੀਕ ਹੈ। ਮਾਸ਼ਾਅੱਲਾ ਸਰ, ਤੁਸੀਂ ਬੜੀਆਂ ਸੋਹਣੀਆਂ ਗੱਲਾਂ ਦੱਸਦੇ ਹੋ ਪੇ, ਤੁਹਾਡਾ ਕਾਫੀ ਤਜਰਬਾ ਵੀ ਹੈ ਜੀ, ਅਤੇ ਤੁਸੀਂ ਇਹਨਾਂ ਦੀ ਖੁਰਾਕ ਤੇ ਅੱਗੇ ਦੱਸਦੇ ਹੋ ਪੇ ਜੰਤਰ ਵੀ ਤੁਸੀਂ ਬੀਜਿਆ। ਜੰਤਰ ਦੇ ਬਾਰੇ ਚ ਦੱਸੋ ਕਿ ਉਹਦਾ ਕੀ ਫਾਇਦਾ ਹੈ, ਤੇ ਇਹ ਜਿਹੜੇ ਜਾਨਵਰ ਨੇ ਕਿਹੜੀ ਖੁਰਾਕ ਪਸੰਦ ਕਰਦੇ ਨੇ? ਇਹ ਜਾਨਵਰ ਵੀ ਸਵੇਰੇ ਕੱਢ ਲਏ ਬਾਹਰ ਚਰਨ ਵਾਸਤੇ ਜੀ, ਸਵੇਰੇ ਕੱਢ ਲਏ ਬਾਹਰ ਚਰਨ ਵਾਸਤੇ ਜੀ ਜੀ, ਬਾਹਰ ਚਰਾਉਂਦਾ ਫਿਰ ਆ। ਫਿਰ ਪਿਛਲੇ ਟਾਈਮ ਬਾਹਰ ਕੋਈ ਲੰਘ ਗਈ, ਕਿੱਕਰ ਵਗੈਰਾ ਮਿਲ ਗਏ, ਕੋਈ ਤੂਰ ਛੰਗਣ ਵਾਸਤੇ, ਇਸ ਤਰੀਕੇ ਉਸ ਨੂੰ ਖਾ ਲੈਂਦੀਆਂ ਨੇ, ਫਿਰ ਘਾਸ ਚਾਰਾ ਆਉਂਦੀਆਂ ਨੇ ਜੀ ਜੀ। ਫਿਰ ਪਿਛਲੇ ਟਾਈਮ ਜੰਤਰ ਨੇ ਝੁੱਟੀ ਲਵਾ ਲਈ ਉਵੇਂ ਖੜੇ ਹੋਏ 'ਚ। ਠੀਕ ਹੈ। ਫਿਰ ਬੱਕਰਿਆਂ ਨੂੰ ਦਾਣਾ ਫੱਕਾ ਖਵਾ ਲਈਦਾ। ਮਾਸ਼ਾਅੱਲਾ, ਇਹ ਦੋਸਤੋ ਇੱਕ ਬੱਕਰੀ ਇਹ ਵੀ ਵੇਖੋ, ਸੋਹਣੀ ਬੱਕਰੀ ਹੈ, ਸੋਹਣਾ ਦਾ ਵਨ ਹੈ, ਸੋਹਣੇ ਦੇ ਥਣ ਨੇ ਮਾਸ਼ਾਅੱਲਾ, ਅਤੇ ਦੁੱਧ ਦੇਣ ਵਾਲੀਆਂ ਬੱਕਰੀਆਂ ਨੇ ਤੁਹਾਡੇ ਕੋਲ। ਸਰ, ਇਹ ਜਿਹੜੀ ਬੱਕਰੀ ਹੈ ਇਹ ਕਿੰਨਾ ਦੁੱਧ ਦੇ ਰਹੀ ਹੈ? ਇਹ ਜੀ, ਇਹ 5 ਕਿਲੋ ਇੱਕ ਦਿਨ ਦਾ। ਹਾਂਜੀ। ਅਤੇ ਤੁਹਾਡੇ ਕੋਲ ਟੋਟਲ ਕਿੰਨੀਆਂ ਬੱਕਰੀਆਂ ਦੁੱਧ ਦੇ ਰਹੀਆਂ ਨੇ? ਟੋਟਲ ਸਾਡੇ ਕੋਲ ਬੱਕਰੀਆਂ ਦੇ ਰਹੀਆਂ ਨੇ 10-15, ਬਕਾਇਆ ਕੁਛ ਉਹਨਾਂ ਵਾਲੀਆਂ ਨੇ ਜੀ। 10-15 ਬੱਕਰੀਆਂ ਤੋਂ ਕਿੰਨਾ ਦੁੱਧ ਰੋਜ਼ਾਨਾ ਦਾ ਹਾਸਲ ਹੋ ਜਾਂਦਾ? ਰੋਜ਼ਾਨਾ 10-15 ਬੱਕਰੀਆਂ ਦਾ 60 ਕਿਲੋ 62 ਕਿਲੋ ਦੁੱਧ ਦੇ ਰਹੇ। ਅੱਛਾ, ਇਹ ਜਿਹੜਾ ਭਾਈ ਤੁਸੀਂ 15 ਬੱਕਰੀਆਂ ਦਾ 60 ਕਿਲੋ ਦੁੱਧ ਕਹਿ ਰਹੇ ਹੋ ਜੀ, ਇਹ ਇੱਕ ਦਿਨ ਦਾ ਪੱਕੀ ਗੱਲ ਹੈ? ਇਹ ਜੀ, ਇੱਕ ਦਿਨ ਦਾ ਪੱਕੀ ਗੱਲ ਹੈ। ਮਾਸ਼ਾਅੱਲਾ ਜੀ। ਅਤੇ ਕੀ ਰੇਟ ਮਿਲਦਾ ਪਿਆ ਦੁੱਧ ਦਾ? ਦੁੱਧ ਦਾ ਰੇਟ ਇਸ ਟਾਈਮ ਮਿਲਦਾ 1500-1600 ਰੁਪਈਆ ਮਣ ਦਾ। ਮਣ ਦਾ ਜੀ? ਠੀਕ ਹੈ। ਮਾਸ਼ਾਅੱਲਾ, ਫਿਰ ਤੁਸੀਂ ਹੋ ਗਿਆ। ਠੀਕ ਹੈ। ਇਮਰਾਨ ਖਾਨ ਚੰਗੀ ਕੀਤੀ ਹੈ ਸਰ, ਹੁਣ ਵੀ 1500 ਤੋਂ ਮਣ ਦੁੱਧ ਹੈ ਜੇ ਤੁਸੀਂ ਕੋਈ ਵੇਚਦੇ ਹੋ ਪੇ 1.5 ਮਣ ਹਾਂਜੀ, ਕਿਉਂਕਿ 2200 ਦਾ ਦੁੱਧ ਵੇਚਦੇ ਹੋ ਫਿਰ ਵੀ ਤੁਸੀਂ ਖੁਸ਼ ਨਹੀਂ? ਸਾਰਾ ਤਾਂ ਸਾਡੀਆਂ ਲੱਤਾਂ ਵੀ ਤਾਂ ਨਿੰਗੀਆਂ ਹੋ ਜਾਂਦੀਆਂ ਨੇ ਸਰ, 2000 ਦੀ ਦਿਹਾੜੀ ਵਿੱਚ ਤੁਸੀਂ ਲਾਉਂਦੇ ਹੋ ਨਾ, ਜਿਹੜਾ ਉਹ ਮਜ਼ਦੂਰ ਹੈ ਉਹ ਵਿਚਾਰੇ ਨੇ ਪੂਰਾ ਦਿਨ ਬਗਾਨੀ ਮਜ਼ਦੂਰੀ ਕਰਨੀ, 12-13 ਲੱਖ ਰੁਪਏ ਦਾ ਮਾਲ ਹੈਗਾ, 2000 ਰੁਪਏ ਦੀ 12-13 ਲੱਖ ਮਰੂ ਦਿਹਾੜੀ ਲੱਗੇ। ਅੱਛਾ, ਫਿਰ ਕਈ ਦਿਹਾੜੀ ਲੱਗੀ ਤੇ ਕਈ ਨਾ ਲੱਗੀ। ਉਹ ਜਿਹੜੇ ਬੱਕਰੇ ਸੇਲ ਕਰਦੇ ਹੋ ਉਹਨਾਂ ਦੀ ਵੀ ਤਾਂ ਬੱਚਤ ਆਵੇ ਨਾ? ਬੱਕਰਿਆਂ ਦਾ ਕੀ ਪਤਾ ਹੈਗਾ ਹੁਣ, ਕੁਰਬਾਨੀ ਤਾਂ ਤੁਹਾਨੂੰ ਕਿੰਨਾ ਕਹਿੰਦੇ ਜੋ ਬੱਚਤ ਹੋਏ ਤੇ ਫਿਰ ਤੁਸੀਂ ਖੁਸ਼ ਹੁੰਦੇ ਹੋ? ਸਾਨੂੰ ਤਕਰੀਬਨ ਕਿੰਨਾ ਮਾਲ ਹੈਗਾ 14-15 ਲੱਖ ਰੁਪਏ ਦਾ, ਤਕਰੀਬਨ ਸਾਲ ਹੈ, ਜੇ ਜਿਹਦੇ 9-10 ਲੱਖ ਰੁਪਇਆ ਬੱਚਤ ਆਵੇ ਤਾਂ ਫਿਰ ਠੀਕ ਹੈ ਜੀ। ਹੁਣ 9-10 ਲੱਖ ਨਹੀਂ ਹੁੰਦੀ ਬੱਚਤ? ਹੁਣ ਨਹੀਂ ਹੋ ਰਹੀ। ਹੁਣ ਕਿੰਨੀ ਹੋ ਰਹੀ ਹੈ ਸਾਲ ਦੀ? ਹੁਣ ਸਾਲ ਦੀ ਹੋ ਰਹੀ ਹੈ 2.5-3 ਲੱਖ-4 ਲੱਖ ਰੁਪਈਆ। 4 ਕੁ ਲੱਖ ਹੋਈ ਜਾਂਦੀ ਹੈ ਜੀ। ਇਹ ਬੱਕਰਿਆਂ ਤੋਂ ਜਾਂ ਦੁੱਧ ਵੀ ਸ਼ਾਮਿਲ ਕਰਕੇ? ਇਹ ਬੱਕਰੀਆਂ ਬੱਕਰੇ ਲਾ ਕੇ ਦੁੱਧ ਸ਼ਾਮਿਲ ਕਰਕੇ। ਅੱਛਾ ਜੀ, ਠੀਕ ਹੈ। ਯਾਨੀ ਕਿ ਅੱਜ ਕੱਲ੍ਹ ਬੱਚਤ ਤੁਹਾਡੀ ਘੱਟ ਹੋਈ ਹੈ ਜੀ, ਤਾਂ ਬੱਚਤ ਕਿੰਜ ਵੱਧ ਸਕਦੀ ਹੈ? ਕੀ ਕਰੋ ਤੇ ਬੱਚਤ ਵਧੇ ਦੀ? ਮਹਿੰਗਾਈ ਵਧੀ ਹੈ। ਇਹ ਬੱਚਤ ਅਸੀਂ ਇੰਜ ਵੱਧ ਸਕਦੀ ਹੈ ਨਵਾਜ਼ ਸ਼ਰੀਫ ਵਾਪਸ ਆ ਜਾਵੇ ਤਾਂ। ਪੱਕੀ ਗੱਲ ਹੈ? ਪੱਕੀ ਗੱਲ ਆ, ਜੇ ਇਮਰਾਨ ਖਾਨ ਹੋਵੇ ਤਾਂ ਫਿਰ ਕੋਈ ਬਚਤ ਨਹੀਂ ਸਾਨੂੰ ਹੈਗੀ। ਚਲੋ ਸਰ, ਹੁਣ ਇਮਰਾਨ ਖਾਨ ਸਾਹਿਬ ਨੂੰ 5 ਸਾਲ ਤਾਂ ਬਰਦਾਸ਼ਤ ਕਰੋ ਨਾ, ਅੱਗੇ ਇੰਨੀ ਘੁੰਮਤ ਤੁਸੀਂ ਵੇਖ ਲਈ ਨਵਾਜ਼ ਸ਼ਰੀਫ ਦੀ, ਹੁਣ 5 ਸਾਲ ਤਾਂ ਕੱਢ ਲਓ ਨਾ। ਚਲੋ ਠੀਕ ਹੈ ਜੀ।
ਤੇ ਹੋਰ ਜਿਹੜੇ ਦੋਸਤ ਬੱਕਰੀਆਂ ਦਾ ਕੰਮ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਕੋਈ ਅੱਛਾ ਜਿਹਾ ਮੁਹਲਤ ਮਸ਼ਵਰਾ ਦੇ ਹੜੋ ਹਾਂ ਇਹਲੇ ਕੰਮ ਦੇ ਮੁਤਲਕ। ਠੀਕ ਹੈ, ਕਿਹੜੇ ਬੱਕਰੀਆਂ ਦੋਸਤ ਚਾਹੁੰਦੇ ਨੇ ਕਿ ਉਹਨਾਂ ਨੂੰ ਸ਼ੌਂਕ ਹੈਗਾ ਸ਼ਹਿਰਾਂ ਵਿੱਚ ਰੱਖਣਾ ਚਾਹੁੰਦੇ ਨੇ ਪਿੰਡਾਂ ਥਾਵਾਂ ਤਾਂ ਫਿਰ ਸਾਰਿਆਂ ਨੂੰ ਇਲਮ ਹੈਗਾ ਵੀ ਇਹ ਕੰਮ ਨਹੀਂ ਕਰੀਦਾ ਹੈ, ਉਹਨਾਂ ਨੂੰ ਨਹੀਂ ਪਤਾ ਹੈਗਾ ਕਿਹੜੇ ਸ਼ਹਿਰਾਂ ਵਿੱਚ ਹੈਗੇ ਨੇ, ਚਲੋ ਇੱਕ ਦੋ ਬੱਕਰੀਆਂ ਰੱਖ ਲਵਣ ਜੰਤਰ ਲੈ ਅਤੇ ਪਾਈ ਰੱਖਣ ਟਾਲ ਤੋਂ, ਫਿਰ ਕਿਹੜਾ ਮੱਕੀ ਦਾ ਕੁਤਰਾ ਇਹ ਨਾ ਪਾਵਣ, ਤਾਂ ਮੇਰੀ ਟੀ ਬੀ ਦੀ ਮਰਜ਼ ਹੈਗੀ ਹੈ ਮੱਕੀ ਦਾ ਕੁਤਰਾ ਬੱਕਰੀਆਂ ਨੂੰ ਪਾਵਣਾ ਇਹ ਨਹੀਂ ਪਾਉਣਾ ਚਾਹੀਦਾ, ਖਲ ਪਾ ਦੇਵਣ, ਚੌਕਰ ਪਾ ਦੇਵਣ, ਚੰਤਰ ਪਾ ਦੇਵਣ, ਕਣਕ ਦਾ ਦਾਣਾ ਪਾ ਦੇਵਣ, ਗੁਆਰਾ ਪਾ ਦੇਵਣ, ਇਹ ਜਿਹਨਾਂ ਦੀ ਖੁਰਾਕ ਹੈ। ਇੱਕ ਬੰਦੇ ਕੋਲ ਕਿੰਨੇ ਕੁ ਪੈਸੇ ਹੋਣ ਅਤੇ ਉਹ ਇਹ ਕੰਮ ਸ਼ੁਰੂ ਕਰ ਸਕਦਾ, ਕਮ ਅਜ਼ ਕਮ ਕਿੰਨੇ ਪੈਸੇ ਹੋਣੇ ਚਾਹੀਦੇ ਨੇ? ਕਮ ਸੇ ਕਮ ਜੇ ਈਅਰ ਬਣਾਵੇ ਤਾਂ ਪੈਸੇ ਹੋਣੇ ਚਾਹੀਦੇ ਨੇ ਉਹਨਾਂ ਕੋਲ 20 ਲੱਖ ਰੁਪਈਆ। ਸਰ 110 ਹੀ ਤਾਂ ਨੇ, ਈਅਰ ਬਣਾ ਲੈਣਾ, ਕਮ ਅਜ਼ ਕਮ ਦੱਸੋ। ਕਮ ਸੇ ਕਮ ਜੇ ਇੱਕ ਦੋ ਵੀ ਥੱਲੇ ਉਹਦੇ ਕੋਲ ਕਮ ਸੇ ਕਮ 1-1.5 ਲੱਖ ਰੁਪਈਆ ਉਹਨਾਂ ਦੇ ਖਰੀਦੋ ਫਰੋਖਤ ਵਾਸਤੇ ਹੋਵੇ, ਫਿਰ ਖੁਰਾਕ ਆਪੇ ਖਵਾਈ ਰੱਖੇਗਾ, ਦਿਹਾੜੀ ਦੇ 300-400 ਰੁਪਏ ਦੀ 500 ਰੁਪਏ ਦੀ ਖੁਰਾਕ ਖਾਣਗੀਆਂ ਬਚੀਆਂ ਹੋਈਆਂ। ਠੀਕ ਹੈ, ਅਗਰ 1-1.5 ਲੱਖ ਤੋਂ ਕੰਮ ਸ਼ੁਰੂ ਕਰੇ ਜੀ, ਉਹਨਾਂ ਤੋਂ ਆਮਦਨ ਕਿੰਨੇ ਕੁ ਅਰਸੇ ਬਾਅਦ ਸ਼ੁਰੂ ਹੋਈ ਹੈ ਜੀ? ਉਹਨੂੰ ਸਾਲ ਬਾਅਦ 1-1.5 ਲੱਖ ਤੋਂ ਆਮਦਨ 1-1.5 ਲੱਖ ਹੀ ਬਚ ਗਿਆ ਕਰੇਗਾ ਦੋ ਤੋਂ। ਅੱਛਾ, ਜਿੰਨਾ ਲਾਣਾ ਹੈ ਸਾਲ ਬਾਅਦ ਉਹਨਾਂ ਮਿਲ ਜਾਣਾ, ਉਹਨਾਂ ਮਿਲ ਜਾਣਾ ਜੇ ਇਮਰਾਨ ਖਾਨ ਉਤਰ ਜਾਵੇ ਤਾਂ। ਅੱਛਾ ਜੀ, ਠੀਕ ਹੈ ਭਾਈ, ਹਾਂਜੀ, ਬਹੁਤ ਸ਼ੁਕਰੀਆ ਜਨਾਬ, ਅੱਲਾ ਹਾਫਿਜ਼। ਜਿਹੜੇ ਫੈਨ ਹੋਏ ਨਾ ਇਮਰਾਨ ਵਾਕਈ ਨਾ ਕੱਢ ਰਹੀਆਂ ਨੇ, ਚਲੋ ਇਹਨੂੰ ਉਡਾ ਲੈਣੇ ਆ ਵਿੱਚੋਂ, ਇਮਰਾਨ ਖਾਨ ਨਾਮ ਉਡਾ ਰਹੇ ਆ।